लोड़ ही नहीं। हाँ जी मिस्त्री वीर अपना लुधियाने वाला करदे आ ओके रिपोर्टां। कहंदे बाकी तो सारा काम भरा अपना घर ही कर लैंदा। कहंदे बस गेयर दे जिंदे लवाउणे ने। किहड़ा गेयर निकल जांदा जी? पहला गेयर जी। पहला गेयर दा जिंदा लाउणा। कहंदे बस कि पहला गेयर ना निकले मोटरसाइकिल, चाहे टायर चकाइए, चाहे ਉਹਦਾ कहना धक्का करिए, चाहे टोच न पाइए। बाई जी पहले गेयर दी फुल गारंटी देवांगे। बाकी चलो ਆਪਾਂ ਨੇ ਤਾਂ ਸੈਟਿੰਗ ਕਰਨੀ ਆ, ਖਲਾ ਵੀ ਵੀਰ ਤੇ ਲੈਣਾ, ਫਿੱਟ ਵੀ ਵੀਰ ਨਹੀਂ ਕਰ ਲੈਣਾ। ਬਾਈ ਜੀ ਸਵਾਦ ਇਦਾਂ ਦਾ ਹੀ ਆਉਂਦਾ ਜਦ ਆਪਣੇ ਕੋਲ ਮਿਸਤਰੀ ਭਰਾ ਖੁਦ ਆਉਂਦੇ ਨੇ ਕੰਮ ਕਰਾਉਣ, ਕਿਉਂਕਿ ਆਮ ਬੰਦੇ ਨੂੰ ਉਨੀ ਨੌਲੇਜ ਨਹੀਂ ਹੁੰਦੀ। ਕਿਉਂਕਿ ਮਿਸਤਰੀ ਭਰਾਵਾਂ ਨੂੰ ਹਰੇਕ ਤਰ੍ਹਾਂ ਦੀ ਕੰਮ ਦੀ ਨੌਲੇਜ ਹੁੰਦੀ ਆ। ਅਗਲਾ ਖੁਸ਼ ਹੁੰਦਾ ਕਿ ਹਾਂਜੀ ਬਾਈ ਜੀ ਸਾਡਾ ਕੰਮ ਹੋਇਆ, ਓਕੇ ਰਿਪੋਰਟਾਂ। ਇੱਦਾਂ ਦਾ ਹੀ ਕੰਮ ਕਰਕੇ ਖੁਸ਼ ਹਾਂ ਆਪਾਂ, ਕਿਉਂਕਿ ਜਿਹਨੂੰ ਗਿਆਨ ਹੀ ਨਹੀਂ ਹੈਗਾ ਉਹਦਾ ਕਹਾਣਾ ਚਾਹੇ ਮਾੜਾ ਜਿਹਾ ਕਲੱਚ ਟਾਇਰ ਢਿੱਲਾ ਹੋਵੇ, ਦੂਏ ਮਿਸਤਰੀ ਨੇ ਕਹਿਤਾ ਨਾ ਕਿ ਹਾਂ ਆਹ ਤਾਂ ਤੁਹਾਡਾ ਸਹੀ ਨਹੀਂ ਕੀਤਾ, ਉਹ ਜਦੇ ਉਹਨੇ ਉਹਦੀ ਮੰਨ ਲੈਣੀ ਆ। ਪਰ ਜਿਹੜੇ ਮਿਸਤਰੀ ਹੁੰਦੇ ਨੇ ਇਹਨਾਂ ਨੂੰ ਪਤਾ ਹੁੰਦਾ ਕਿ ਹਾਂਜੀ ਕਿਹੜਾ ਕੰਮ ਆ, ਕਿਵੇਂ ਹੋਣਾ, ਕਿੱਥੇ ਕੋਕੇ ਲੱਗਣੇ ਨੇ। ਲਾਉਨੇ ਆ ਪਹਿਲੇ ਗੇਅਰ ਦੇ ਕੋਕੇ, ਫਿਰ ਹਿੱਲੂ ਨਹੀਂ ਮੁੜ ਕੇ। ਬਾਕੀ ਉਹਦਾ ਕਹਾਣਾ ਖੋਲੋ, ਫਿਰ ਕਰਦੇ ਆ ਫਿੱਟ ਬਾਅਦ ਚੋਂ ਆਪਾਂ। ਧੰਨਵਾਦ ਆ ਭਰਾ ਜਿਹੜੇ ਆਪਣੇ ਕੋਲ ਪਹੁੰਚਦੇ ਹੋ। ਅਗਲਾ ਕਹਿੰਦਾ ਮਿਸਤਰੀ ਭਰਾਵਾਂ ਨੂੰ ਜਵਾਬ ਕਿਉਂ ਨਹੀਂ ਦਿੰਦੇ? ਬਾਈ ਜੀ ਇਸੇ ਕਰਕੇ ਆਪਾਂ ਕਿਸੇ ਵੀ ਮਿਸਤਰੀ ਭਰਾ ਨੂੰ ਜਵਾਬ ਨਹੀਂ ਦਿੰਦੇ ਹੁੰਦੇ, ਕਿਉਂਕਿ ਇਹ ਜਿੱਥੇ ਜੁੜ ਗਏ ਤਾਂ ਜੁੜ ਗਏ। ਧੰਨਵਾਦ ਜੀ। ਮਿਸਤਰੀ ਭਰਾ ਕਰੋ ਚੈੱਕ, ਪਹਿਲਾ, ਦੂਆ, ਤੀਆ, ਚੌਥਾ ਗੇਅਰ ਕੋਈ ਘੂ ਨਹੀਂ ਕਰੂਗਾ, ਕੋਈ ਚੂ ਨਹੀਂ ਕਰੂਗਾ। ਐਨ ਫੁੱਲ ਸਾਈਲੈਂਟ ਗੇਅਰ ਬਾਕਸ। ਤੇ ਗੇਅਰ ਦੇ ਉੱਤੇ ਪਹਿਲੇ ਗੇਅਰ ਦੀ ਤਾਂ ਫੁੱਲ ਗਾਰੰਟੀ ਆ ਕਿ ਬਾਈ ਜੀ ਨਿਕਲੂ ਹੀ ਨਹੀਂ। ਤੇ ਬਾਈ ਜੀ ਕਿੰਨਾ ਖਰਚਾ ਆਇਆ ਗੇਅਰ ਤੇ ਇਕੱਲਾ? 2200 ਰੁਪਏ ਤੁਸੀਂ ਖਰਚਿਆ, 5000 ਲੱਗਦਾ, 2200 ਤੁਸੀਂ ਦੱਸਿਆ ਸੀ। 2200 ਦੱਸਿਆ ਕਿ ਲੱਗਿਆ ਕਿੰਨਾ? 2200 ਲੱਗਿਆ। 2200 ਲੱਗਿਆ। ਹਾਂਜੀ ਹਾਂਜੀ। ਮਤਲਬ ਕੋਈ ਵੀ 4-5000 ਤੋਂ ਘੱਟ ਕਰਦਾ ਨਹੀਂ ਕਰਦਾ। ਇਹ ਚੈਲੰਜ ਆ ਬਾਈ ਜੀ। 2200 ਰੁਪਿਆ ਗੇਅਰ ਤੇ ਲੱਗਿਆ। ਬਾਈ ਨੂੰ ਟਰਾਈ ਦੇਤੀ। ਬਾਈ ਕਿੱਦਾਂ ਗੇਅਰ ਪੈਂਦੇ ਨੇ? ਬਹੁਤ ਵਧੀਆ ਵੀਰੇ, ਬਹੁਤ ਵਧੀਆ, ਸਮੂਥਲੀ ਗੇਅਰ ਪੈਂਦੇ ਆ। ਐਨ ਓਕੇ ਰਿਪੋਰਟਾਂ? ਓਕੇ ਜੀ ਓਕੇ। ਬਾਈ ਜੀ ਗੇਅਰ ਬਾਕਸ 올ਡ ਮਾਡਲ 2200 ਖਰਚਾ ਆਇਆ। ਬਾਈ ਨੂੰ ਕੋਈ 4000 ਕੋਈ 5000 ਇਦਾਂ ਦੱਸ ਦੇ ਦੀ। 2200 ਦੇ ਵਿੱਚ ਫੁੱਲ ਓਕੇ ਰਿਪੋਰਟਾਂ, ਬਿਲਕੁਲ ਸਾਈਲੈਂਟ ਗੇਅਰ ਬਾਕਸ। ਧੰਨਵਾਦ ਆ ਜਿਹੜੇ ਭਰਾ ਆਪਣੇ ਕੋਲ ਪਹੁੰਚਦੇ ਹੋ। ਬਾਈ ਜੀ ਆਇਆ ਕਰੋ ਫੋਨ ਕਰਕੇ, ਖਾਸ ਕਰਕੇ ਪੁੱਠੇ ਗੇਅਰਾਂ ਵਾਲੇ ਤੇ ਨਵੇਂ ਭਰਾ।